ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਹੋਰ ਸੁਣਾਓ ਕਿਵੇਂ ਸਾਰੇ ਠੀਕ ਹੋ? ਤੇ ਅੱਜ ਦੀ ਵੀਡੀਓ ਇਹ ਖਾਸ ਆ ਕਿਉਂਕਿ ਜੋ ਮੇਰਾ ਚੈਨਲ ਸੀਗਾ ਜਿਹੜਾ, ਠੀਕ ਹੈ, ਗੋਪੀ ਪਾਲਾ ਵਲੌਗਸ, ਉਹ ਹੋ ਗਿਆ ਬਾਈ ਸਟਰਾਈਕ ਤੇ। ਕਿਉਂਕਿ ਸਟਰਾਈਕ ਇਸ ਲਈ ਆਈ ਆ ਕਿਉਂਕਿ ਮੇਰਾ ਇੱਕ ਫਰੈਂਡ ਸੀਗਾ ਲੁਧਿਆਣੇ ਤੋਂ, ਸਾਡੀ ਜਮੈਟੋ ਟੀਮ ਦਾ ਬੰਦਾ, ਤੇ